ਤੁਹਾਡੀ ਫਿਲਮ ਦਾ ਨਾਮ ਹੈ ਐਨੀ ਹਾਉ ਮਿੱਟੀ ਪਾਓ ਬਹੁਤ ਹੀ ਵਧੀਆ ਬਹੁਤ ਖੂਬਸੂਰਤ ਨਾਮ ਹੈ ਇਹ ਕੀ ਸੋਚ ਕੇ ਰੱਖਿਆ ਸੀ ਤੁਸੀਂ ਲਾਸਟ ਟਾਈਮ ਕਦੋਂ ਗਿਆ ਸੀ ਐਨੀ ਹਾਉ ਮਿੱਟੀ ਪਾਓ ਜਿੰਜੋਤ ਭਾਜੀ ਆ ਹੁਣ ਤੁਸੀਂ ਵੇਖ ਰਹੇ ਹੋ ਦਾੜੀ ਚਿੱਟੀ ਹੈ ਇਹਨਾਂ ਦੀ ਜਿਸ ਦਿਨ ਅਸੀਂ ਕੀਤੀ ਸੀ ਨਾ ਸ਼ੁਰੂ ਚੱਲ ਮੇਰਾ ਪੁੱਤ ਵਨ ਇੱਕ ਕਿ ਦੋ ਵਾਲ ਚਿੱਟੇ ਸਨ ਇਹਨਾਂ ਦੇ ਤੇ ਚਿੱਟੇ ਹੋਏ ਮੇਰਾ ਤਾਂ ਰਿਹਾ ਹੀ ਕੋਈ ਨਹੀਂ ਫਿਲਮ 'ਚ ਕੰਮ ਨਾ ਕੀਤਾ ਹੋਏ ਤੇ ਗਾਣੇ ਆਪਣੇ ਪਾ ਦਿੰਦੇ ਹੋ ਕਿ ਮੈਂ ਇਹਨਾਂ ਤੋਂ ਪਹਿਲਾਂ ਹੋ ਜਾਵਾਂਗਾ ਠੀਕ ਨੀ ਤੇਰੇ ਨੈਣਾਂ ਦੇ ਅਥਰੇ ਵਰੋਲੇ ਮੈਨੂੰ ਜੜ ਤੋਂ ਹੀ ਪਟ ਲੈ ਗਏ ਨੇ जैसे कि आप लोग देखते भी होंगे इंडिया और पाकिस्तान एक जॉइंट सेक्शन में काफ़ी अच्छी अच्छी मूवीज और काफ़ी चीज़ें चल रही हैं और एक मोहब्बत का इजहार भी आप लोगों के लिए इसी टॉपिक पे आज हमारे साथ बात करेंगे अकरम उदासा जो कि मेरे साथ मौजूद हैं अस्सलाम वालेकुम वालेकुम सलाम जी कैसे हैं सर आप मैं ठीक ठाक सर आप कैसे हैं अल्हम्दुलिल्लाह मैं ठीक हूँ जी आए दिन एक अच्छी नई से नई मूवी चलती जा रही है ये कमाल ही होता जा रहा है क्या इसकी रीजन ये है? तो बहुत अच्छा हो गया जी जैसे हमने वो पहले की थी चल मेरा पुत्र उससे पहले भी काफी लोगों ने की थी लेकिन उस वक्त तो सलमा इतनी रूज पे नहीं था जी तो जब ये शुरू हुई चल मेरा पुत वन टू थ्री हमने की तो ऐसे ही है कि जैसे ये फिल्में लगी तो बहुत हिट गई उसके बाद जब जितने भी लोग बना रहे हैं सबने कोशिश की कि यार एक दूसरे के साथ मिलके बनाएं तो मेरा ख्याल है कि बहुत अच्छा जा रहा है जैसे ये कैरी ऑन जट्टा थ्री बहुत अच्छी गई है बहुत अच्छी पाकिस्तान में इंडिया पूरे वर्ल्ड में बहुत अच्छी गई है तो हम लोगों की तो दुआ ऐसी होती है कि यार जो भी मूवी लगे सबसे अच्छी जाए जैसे हमारी ये आ रही है 6 अक्टूबर को लग रही है एनी हाउ मिट्टी पाओ एनी हाउ मिट्टी पाओ ये नाम किसने सोच के रखा था ये आप हमें बताएंगे आपके डायरेक्टर साहब ही बताएंगे नहीं नहीं वो डायरेक्टर साहब अभी ये आते हैं ना वो बिल्कुल हमारे साथ लाइन पे है अगर हम चाहते तो वैसे साथ में उनसे भी बात करनी चाहिए और उनसे भी पूछते हैं सब चीजें कि इंडिया और पाकिस्तान का एक ज्वाइंट सेक्शन जो चल रहा है उसकी ऐसी क्या खास बात है तो हमारी इस मूवी के जो डायरेक्टर है एनी हाउ मिट्टी पाओ के तो हम उनसे भी बात करते हैं और उन्हीं से पूछते हैं कुछ क्वेश्चन जो सबके दिल में होंगे आप चाहें तो वो भी शायद कमेंट्स में बाद में पूछ लीजिएगा बट अभी मैं पूछूंगी अस्सलाम वालेकुम वालेकुम सलाम जी सत श्री अकाल की हाल चाल सारेंदा जी मैं ठीक ठाक ਸਾਡਾ ਕੀ ਹਾਲ ਹੈ ਤੁਸੀਂ ਠੀਕ ਹੋ ਵਧੀਆ ਜੀ ਵਧੀਆ ਤੁਸੀਂ ਸੁਣਾਓ ਕੀ ਹਾਲ ਚਾਲ ਜੀ ਸ਼ੁਕਰ ਅਲਹਮਦੁਲਿਲਾ ਸਤ ਸ਼੍ਰੀ ਅਕਾਲ ਜੀ ਸਤ ਸ਼੍ਰੀ ਅਕਾਲ ਭਾਜੀ ਘੈਂਟ ਲੱਗ ਰਹੇ ਹੋ ਅੱਜ ਤੇ ਲਾਲ ਪੱਗ ਦੇ ਵਿੱਚ ਹਾਂ चल मेरा पुत टू दे विच भाइयां ने पग बन्नी बड़ी वधिया लगी अच्छा तुम दिखावांगे फोटो तुसीं पीले कलर दी बन्नी सी मेरे चेता है हांजी हांजी मैं पीले रंग दी बन्नी सी ਹੋਰ ਸਭ ਵਧੀਆ ਜੀ ਇਹ ਨੇ ਜੀ ਸਾਡੇ ਡਾਇਰੈਕਟਰ ਵੀ ਤੁਸੀਂ ਸੁਣਾਓ ਕਿੱਦਾਂ ਜੀ ਇਹ ਡਾਇਰੈਕਟਰ ਵੀ ਨੇ ਛੋਟੇ ਭਾਈ ਜੀ ਤੁਸੀਂ ਸੁਣਾਓ ਸਰ ਤੁਸੀਂ ਕਿੱਦਾਂ ਹੋ ਤੁਸੀਂ ਠੀਕ ਠਾਕ ਹੋ ਬਹੁਤ ਵਧੀਆ ਜੀ ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਹੋ ਗਈ ਅੱਜ ਹੋਰ ਵਧੀਆ ਹੋ ਗਿਆ ਜੀ ਥੈਂਕ ਯੂ ਸੋ ਮਚ ਤੇ ਤੁਸੀਂ ਆਪਣਾ ਟਾਈਮ ਕੱਢਿਆ ਸਪੈਸ਼ਲੀ ਸਾਡੇ ਸ਼ੋਅ ਵਾਸਤੇ ਲਈ ਮੈਂ ਆਪਣੀ ਟੀਮ ਵੱਲੋਂ ਤੁਹਾਨੂੰ ਬਹੁਤ ਜ਼ਿਆਦਾ ਸ਼ੁਕਰੀਆ ਪਹਿਲੇ ਤੇ ਨੰਬਰ ਤੇ ਕਵਾਂਗੀ ਤੇ ਮੈਂ ਪੁੱਛਣਾ ਚਾਹਾਂਗੀ ਤੁਹਾਡੇ ਕੋਲੋਂ ਕਿ ਅਜੀ ਤੁਹਾਡੀ ਫਿਲਮ ਦਾ ਨਾਮ ਹੈ ਐਨੀ ਹਾਉ ਮਿੱਟੀ ਪਾਓ ਬਹੁਤ ਹੀ ਵਧੀਆ ਔਰ ਬਹੁਤ ਖੂਬਸੂਰਤ ਨਾਮ ਹੈ ਇਹ ਕੀ ਸੋਚ ਕੇ ਰੱਖਿਆ ਸੀ ਤੁਸੀਂ थैंक यू जी थैंक यू पहले मैं ये दसो तुसी लास्ट टाइम कदों गया सी एनी हाउ मिट्टी पाओ मेरे तो ख्याल शायद पता नहीं मैं किदों गया सी पर मिट्टी पाओ तो डेली हुंदा रहिंदा है तो चलदा ही रहिंदा हां जी ते खैर ए ना बेसिकली भाजी तुहानू चेता कि चल मेरा पुत भी गुरशब्द ने रख्या सी हां जी बिल्कुल एदां ही ते गुरशब्द दा बहुत वड्डा हाथ हुंदा जी साडे टाइटल दे विच ते टाइटल जिहड़ा हुंदा ना लोग शायद आवाम जी इदा सोचती है कि टाइटल कुछ भी माइंड विच आया ते रख लईदा इदा नहीं हुंदा पर टाइटल जिन्नी मेहनत फिल्म ते लगदी है उन्नी मेहनत टाइटल ते भी लगदी हुंदी है जी बिल्कुल क्योंकि टाइटल जे कैची है ते फिल्म फिर फिल्म लोग सोचते हैं अच्छा यार ये टाइटल बड़ा सोहना इनू वेखांगे है ना ते असीं किन्ने ही सारे 15-20 टाइटल सोचे सी जिहदे विचों 5-7 शॉर्टलिस्ट किते 5-7 दे विचों फिर असीं ਜਿਵੇਂ ਸਮਝ ਲਓ ਜੀ ਕਮੇਟੀਆਂ ਨਿਕਲਦੀਆਂ ਅੱਛਾ ਇਹ ਤੁਸੀਂ ਕਮੇਟੀਆਂ ਵਾਲੀਆਂ ਪਰਚੀਆਂ ਵਾ ਕੇ ਫਿਰ ਪਰਚੀਆਂ ਵਾ ਕੇ ਸਾਰਿਆਂ ਤੋਂ ਪੁੱਛੀ ਤਾਂ ਦੱਸੋ ਜੀ ਤੁਹਾਨੂੰ ਵੋਟਿੰਗ ਹੋਈ ਬਕਾਇਦਾ ਵੋਟਿੰਗ ਹੋਈ ਇਹਨਾਂ ਨੇ ਹਾਮੀ ਭਰੀ ਜੀ ਐਨੀ ਹਾਉ ਮਿੱਟੀ ਪਾਓ ਅੱਗੇ ਵਧੋ ਯਾਰ ਫਿਲਮ ਬਣਾਓ ਟਾਈਟਲ ਇੱਕ ਹੋਰ ਨਾ ਇਹਨਾਂ ਨੇ ਸੋਚਿਆ ਸੀ ਰੱਖਿਆ ਸੀ ਤੇ ਉਹ ਅਸੀਂ ਹਾਲੇ ਦੱਸ ਨਹੀਂ ਰਹੇ ਕਿਉਂਕਿ ਅੱਗੋਂ ਫਿਰ ਫਿਲਮ ਉਹ ਸ਼ੁਰੂ ਕਰ ਰਹੇ ਨੇ ਹਾਂ ਤੇ ਉਹ ਫਿਰ ਉਸ ਅਗਲੀ ਫਿਲਮ 'ਚ ਕੰਮ ਆਈਏਗਾ ਤੁਹਾਡਾ ਨਾਮ ਉਹ ਨਹੀਂ ਉਹ ਨਾਮ ਬੜਾ ਅੱਛਾ ਉਹ ਵੀ ਵਧੀਆ ਨਾਮ ਬਹੁਤ ਵਧੀਆ ਨਾਮ ਹੈ ਤੇ ਭਾਜੀ
ਉੱਥੇ ਜਿੰਨੇ ਬੈਠੇ ਸੀ ਭਾਜੀਆਂ ਦੇ ਨਾਲ ਪ੍ਰੋਡਿਊਸਰ ਆਪ ਖੁਦ ਵੀ ਪ੍ਰੋਡਿਊਸ ਕਰ ਰਹੇ ਨਾਲ ਡਾਇਰੈਕਟ ਵੀ ਕਰ ਰਹੇ ਸੀ ਇਹਨਾਂ ਦੇ ਸਾਰੇ ਦੋਸਤ ਇਕੱਠੇ ਹੋ ਕੇ ਅਸੀਂ ਬੀ ਐਨ ਸ਼ਰਮਾ ਸਾਹਿਬ ਸਨ ਫਿਰ ਉਹ ਭਾਜੀ ਕਰਮਜੀਤ ਅਨਮੋਲ ਸਾਹਿਬ ਸਰ ਸਾਰੇ ਬੈਠੇ ਅਤੇ ਭਾਜੀਆਂ ਨੇ ਦੋ ਨਾਂ ਦੱਸੇ ਜੀ ਇਹਨਾਂ 'ਚੋਂ ਸਿਲੈਕਟ ਕਰੋ ਅਤੇ ਜ਼ਿਆਦਾ ਵੋਟ ਇਸ ਨਾਂ ਨੂੰ ਹੋ ਗਏ ਨਾ ਤੇ ਜਦੋਂ ਤੁਸੀਂ ਇਹ ਸਾਰਾ ਸ਼ੂਟ ਕਰਦੇ ਪਏ ਸੀ ਤਾਂ ਕੀ ਉਸ ਟਾਈਮ ਫੀਲਿੰਗਸ ਆ ਰਹੀਆਂ ਸਨ ਜਾਂ ਕੀ ਅੱਛਾ ਚੱਲ ਰਿਹਾ ਸੀ ਕਿ ਯਾਰ ਬਹੁਤ ਇੰਜੋਏ ਕਰਦੇ ਸਭ ਤੋਂ ਜ਼ਿਆਦਾ ਮਜ਼ੇ ਦਾ ਕੀ ਵਾਕਿਆ ਉਸ ਦਿਨ ਹੋਇਆ ਦੇਖੋ ਜੀ ਜਦੋਂ ਵੀ ਅਸੀਂ ਯੂਕੇ ਸ਼ੂਟ ਕਰੀਦਾ ਹੁੰਦਾ ਤੇ ਉਦੋਂ ਸਾਡੇ ਮਨ ਦੇ ਵਿੱਚ ਇਹ ਬੜਾ ਉਹ ਹੁੰਦੀ ਹੈ ਕਿ ਯਾਰ ਲਹਿੰਦੇ ਪੰਜਾਬ ਦੇ ਆਰਟਿਸਟ ਜਦੋਂ ਸਾਡੇ ਨਾਲ ਹੁੰਦੇ ਆ ਜਿੰਨੀ ਖੁਸ਼ੀ ਸਾਨੂੰ ਸ਼ੂਟ ਕਰਨ ਤੇ ਹੁੰਦੀ ਹੈ ਉਹ ਦੁੱਗਣੀ ਹੋ ਜਾਂਦੀ ਹੈ ਆਲਰੇਡੀ ਕਿਉਂਕਿ ਮਤਲਬ ਹਾਸਾ ਸਾਡਾ ਜਿਹੜਾ ਉੱਥੇ ਉਹ ਦੁੱਗਣਾ ਹੋ ਜਾਂਦਾ ਤੇ ਜਿੱਥੇ ਸਾਡੀ ਮਤਲਬ ਕਰਮਜੀਤ ਅਨਮੋਲ ਬੀ ਐਨ ਸ਼ਰਮਾ ਵਰਗੇ ਆਰਟਿਸਟ ਲੈਜੈਂਡਰੀ ਆਰਟਿਸਟ ਜਿੱਥੇ ਸੈੱਟ ਤੇ ਸੀਗੇ ਉਹਨਾਂ ਦੇ ਨਾਲ ਜਦੋਂ ਹੋਰ ਅਕਰਮ ਭਾਜੀ ਵਿੱਕੀ ਗੋਡੂ ਸਾਹਿਬ ਜਦੋਂ ਜੁੜ ਜਾਂਦੇ ਤੇ ਉਹ ਫਿਰ ਉਹ ਜਿੱਥੇ ਅਸੀਂ ਮਤਲਬ 10% ਹੱਸਣਾ ਉੱਥੇ 90% ਆਪਾਂ 100% ਹੱਸੀਦਾ ਤੇ ਸਾਨੂੰ ਤੇ ਹੋਰ ਵੀ ਉੱਥੇ ਕੰਮ ਨਜ਼ਰ ਹੀ ਨਹੀਂ ਆਉਂਦਾ ਹੋਏਗਾ ਮਤਲਬ ਬਸ ਹਾਂਜੀ ਹਾਂਜੀ ਪੰਜਾਬ ਜਦੋਂ ਉੱਥੇ ਇਕੱਠਾ ਹੋ ਜੇ ਇਹ ਤਾਂ ਵੈਸੇ ਹੀ ਆਪਣੇ ਆਪ 'ਚ ਹੀ ਬੜੀ ਵੱਡੀ ਗੱਲ ਹੈ ਜੀ ਇਹ ਸਾਡੇ ਗੋਡੂ ਸਾਹਿਬ ਨਾਲ ਹਨ ਜੀ ਉਹ ਅਰਲੀ ਪਹੁੰਚੇ ਨਹੀਂ ਉਹਨਾਂ ਨੇ ਆਉਣਾ ਸੀ ਜੀ ਹਲੇ ਇੱਥੇ ਕਿਤੇ ਗਏ ਵਾਪਸ ਨਹੀਂ ਹਲੇ ਤੱਕ ਆਏ ਮੈਨੂੰ ਇਹ ਵੀ ਕਿਸੇ ਦੇ ਜ਼ਿੰਮੇਵਾਰੀ ਬਹੁਤ ਜ਼ਿਆਦਾ ਹੁੰਦੀ ਡਾਇਰੈਕਟਰ ਦੀ ਖਾਸ ਕਰਕੇ ਉਹਨਾਂ ਨੇ ਕਹਾਣੀ ਵੱਲ ਵੀ ਧਿਆਨ ਰੱਖਣਾ ਕੈਮਰੇ ਵੱਲ ਵੀ ਧਿਆਨ ਰੱਖਣਾ ਫਿਰ ਦੇਖਣਾ ਫਰੇਮ ਵੱਲ ਵੀ ਧਿਆਨ ਰੱਖਣਾ ਕਿ ਫਰੇਮ ਬਣਾਉਣਾ ਇਹਦੇ 'ਚ ਕੋਈ ਚੀਜ਼ ਐਸੀ ਐਸੀ ਇਹਨਾਂ ਦਾ ਬਹੁਤ ਜ਼ੇਨ ਹੁੰਦਾ ਇਹਨਾਂ ਦਾ ਅਸੀਂ ਤਾਂ ਸਿਰਫ ਕੰਮ ਕੀਤਾ ਚਲੇ ਗਏ ਇਹਨਾਂ ਦਾ ਜ਼ਿਆਦਾ ਹੁੰਦਾ ਕਿ ਯਾਰ ਇੰਨੇ ਵਜੇ ਨਿਕਲਣਾ ਇੰਨੇ ਵਜੇ ਆਰਟਿਸਟਾਂ ਨੇ ਆਉਣਾ ਸਾਰਿਆਂ ਨੂੰ ਟਾਈਮ ਦੇਣਾ ਬਹੁਤ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਇੱਕ ਸ਼ਾਦੀ ਨੇ ਜਿਵੇਂ ਰੱਖ ਲਈ ਗੱਲ ਸ਼ਾਦੀ ਤੋਂ ਜ਼ਿਆਦਾ ਜ਼ਿੰਮੇਵਾਰੀ ਇਹ ਹੁੰਦੀ ਸ਼ਾਦੀ ਭਾਜੀ ਇਹ ਸ਼ਾਦੀ ਤੋਂ ਗੱਲ ਕੀਤੇ ਆਈ ਆ ਮੈਂ ਸਟੂਡੀਓ 'ਚ ਬੈਠਾ ਤੇ ਬਾਹਰ ਨਾ ਇੱਕ ਬੜੇ ਵੱਡੇ ਡਾਇਰੈਕਟਰ ਨੇ ਇੱਕ ਨੋਟ ਲਿਖਿਆ ਹੋਇਆ ਕੋਟਸ ਲਿਖਦੇ ਹੁੰਦੇ ਆ ਨਾ ਤੇ ਉਹਨਾਂ ਨੇ ਲਿਖਿਆ ਹੋਇਆ ਕਿ ਜਿਹੜੀ ਫਿਲਮ ਹੈ ਨਾ ਉਹ ਇੱਕ ਸ਼ਾਦੀ ਆ ਆਡੀਓ ਤੇ ਵੀਡੀਓ ਦੀ ਜੀ ਜੀ ਬਿਲਕੁਲ ਇਦਾਂ ਉਹੀ ਹੈ ਸਮਝ ਲਓ ਕਿ ਆਡੀਓ ਕੁੜੀ ਵਾਲੇ ਆ ਤੇ ਵੀਡੀਓ ਜਿਹੜੇ ਮੁੰਡੇ ਵਾਲੇ ਆ ਤੇ ਦੋਨੋਂ ਪਾਸੇ ਜ਼ੋਰ ਲੱਗਾ ਹੁੰਦਾ ਜੀ ਤੇ 6 ਤਰੀਕ ਨੂੰ ਸਾਡੀ ਟੋਲੀ ਤੁਰ ਪੈਣੀ ਇਹ ਦੋਵਾਂ ਪਾਸੇ ਸਮਝ ਲਓ ਕਿ ਜ਼ੋਰ ਲੱਗਦਾ ਸੋ ਇੱਕ ਡਾਇਰੈਕਟਰ ਕੀ ਜ਼ਿੰਮੇਵਾਰੀ ਹੁੰਦੀ ਹੈ ਕਿ ਬਹੁਤ ਕਿੰਨੀ ਕੋ ਟੈਨਸ਼ਨ ਹੁੰਦੀ ਹੈ ਥੋੜੀ ਦੇਰ ਕਿੰਨੀ ਕੁ ਜ਼ਿਆਦਾ ਜ਼ਿੰਮੇਵਾਰੀ ਹੋਣੀ ਹੈ ਕਿ ਜਿੰਜੋਤ ਭਾਜੀ ਆ ਹੁਣ ਤੁਸੀਂ ਵੇਖ ਰਹੇ ਹੋ ਦਾੜੀ ਚਿੱਟੀ ਹੈ ਇਹਨਾਂ ਦੀ ਜਿਸ ਦਿਨ ਅਸੀਂ ਕੀਤੇ ਸੀ ਨਾ ਸ਼ੁਰੂ ਚੱਲ ਮੇਰਾ ਪੁੱਤ ਵਨ ਇੱਕ ਕਿ ਦੋ ਵਾਲ ਚਿੱਟੇ ਸਨ ਤੁਸੀਂ ਸਾਰਿਆਂ ਨੇ ਚਿੱਟੇ ਜਾ ਕੇ ਕੱਟਦੇ ਇੰਨਾ ਉਹਨਾਂ ਦਾ ਸਿਰ ਖਾਦਾ ਜਾ ਇਹਨਾਂ ਦੇ ਤੇ ਚਿੱਟੇ ਹੋਏ ਮੇਰਾ ਤਾਂ ਰਿਹਾ ਹੀ ਕੋਈ ਨਹੀਂ ਭਾਜੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਸਬੂਤ ਹਟਾਏ ਆ ਨਾ ਇਹ ਤਾਂ ਕ੍ਰਾਈਮ ਕਰਨ ਦੇ ਬਾਅਦ ਸਭ ਚੀਜ਼ ਸਾਫ਼ ਐਸਾ ਹੀ ਹੋਇਆ ਕੁਛ ਅਸੀਂ ਇੱਕ ਨਿਸ਼ਾਨੀ ਦੇ ਦਿੱਤੀ ਜੀ ਇਹਦੇ ਵਿੱਚ ਜੀ ਉਹ ਜਿਹੜਾ ਜਿਨ੍ਹਾਂ ਦਾ ਗੱਲ ਕਰ ਰਹੇ ਨੇ ਜੀ ਸਾਡੇ ਆਪਣਾ ਗੁਰਸ਼ਬਦ ਭਾਜੀ ਉਹ ਬਹੁਤ ਵਧੀਆ ਰਾਈਟਰ ਵੀ ਨੇ ਔਰ ਲਿਖਦੇ ਵੀ ਬੜਾ ਅੱਛੇ ਨੇ ਔਰ ਸੌਂਗ ਉਹਨਾਂ ਦੇ ਬਹੁਤ ਅੱਛੇ ਨੇ ਇਹਦੇ ਵਿੱਚ ਉਹ ਸੌਂਗ ਜਿੰਨੇ ਨੇ ਨਾ ਜੀ ਜ਼ਿਆਦਾ ਕਿੰਨੇ ਭਾਜੀ ਉਹਨਾਂ ਦੇ ਨੇ ਨਹੀਂ ਕਰ ਸਕੀ ਜਿਹੜਾ ਕੰਮ ਤੁਸੀਂ ਦੋਨੋਂ ਆਰਟਿਸਟਾਂ ਨੂੰ ਇਕੱਠਾ ਕਰਕੇ ਬਹੁਤ ਹੀ ਖੂਬਸੂਰਤ ਸਭ ਨੂੰ ਖੁਸ਼ ਕਰਨ ਦਾ ਇੱਕ ਜ਼ਰੀਆ ਬਣਾ ਲਿੱਤਾ ਤੇ ਕਿਸ ਤਰ੍ਹਾਂ ਫੀਲਿੰਗਸ ਆਈਆਂ ਕਿਸ ਤਰ੍ਹਾਂ ਮਾਇੰਡ 'ਚ ਇਹ ਚੀਜ਼ਾਂ ਆਈਆਂ ਕਿ ਦੋਨਾਂ ਆਰਟਿਸਟ ਇਕੱਠੇ ਹੋਣ ਦੋਨਾਂ ਮੁਲਕਾਂ ਦੇ ਇੱਕ ਮੁਹੱਬਤ ਦੀ ਤਰ੍ਹਾਂ ਇੱਕ ਕੰਮ ਕਰੀਏ ਸਾਡੀ ਇੰਡਸਟਰੀ ਬਿਹਤਰ ਹੋਏ ਉੱਧਰ ਦੀ ਵੀ ਤੇ ਇੱਧਰ ਦੀ ਇਹ ਕਿਸ ਤਰ੍ਹਾਂ ਚੀਜ਼ਾਂ ਮਤਲਬ ਸਟਾਰਟ ਹੋ ਗਈਆਂ ਇਹ ਨਾ 2017 ਦੇ ਵਿੱਚ ਮੈਂ ਥੋੜ੍ਹਾ ਜਿਹਾ ਫ੍ਰੀ ਸੀਗਾ ਫ੍ਰੀ ਮਤਲਬ ਸਕ੍ਰਿਪਟਸ ਤੇ ਕੰਮ ਕਰ ਰਿਹਾ ਸੀ ਜੀ ਜੀ ਇੱਕ ਸਕ੍ਰਿਪਟ ਮੇਰੇ ਕੋਲ ਆਈ ਉਹਦਾ ਪਹਿਲੇ ਨਾਮ ਸੀਗਾ ਸਾਂਝਾ ਮੁਲਕ ਤੇ ਉਹ ਸਾਂਝਾ ਮੁਲਕ ਨਾਮ ਸੀਗਾ ਤੇ ਜਿਹੜੇ ਰਾਈਟਰ ਸਾਹਿਬ ਮੇਰੇ ਕੋਲ ਲੈ ਕੇ ਆਏ ਸੀਗੇ ਤੇ ਮੈਂ ਉਹ ਜਦੋਂ ਸੁਣਾ ਕੇ ਗਏ ਤੇ ਮੇਰਾ ਥੋੜ੍ਹਾ ਮਾਇੰਡ ਜਿਹੜਾ ਉਸ ਪਾਸੇ ਦੌੜਨ ਲੱਗ ਗਿਆ ਕਿ ਯਾਰ ਜੇ
ਕਿਉਂਕਿ ਅਸੀਂ ਇਹਨਾਂ ਸਾਰਿਆਂ ਨੂੰ ਕੈਰੈਕਟਰਸ ਨੂੰ ਬੜਾ ਪਿਆਰ ਕਰਦੇ ਸੀ, ਅਸੀਂ ਯੂਟਿਊਬ ਤੇ ਸਾਰਿਆਂ ਨੂੰ ਬਹੁਤ ਵੇਖਦੇ ਸੀ। ਅਕਰਮ ਭਾਜੀ ਦਾ ਉਹ ਬਹੁਤ ਹਿੱਟ ਸੀ ਜਿਹੜਾ ਸੁਹੇਲ ਸਾਹਿਬ ਨਾਲ ਇੱਕ ਪਲੇ ਸੀ, ਡਰਾਮਾ ਸੀ, ਬਹੁਤ ਹਿੱਟ ਸੀ। ਠਾਕਰ ਸਾਹਿਬ ਦੇ ਹੋਰ ਹਿੱਟ ਸੀ। ਸੋ ਅਸੀਂ ਮੇਰੇ ਮਾਇੰਡ ਦੇ ਵਿੱਚ ਆਇਆ ਕਿ ਇੱਦਾਂ ਵੀ ਕੀਤਾ ਜਾ ਸਕਦਾ। ਫਿਰ ਇੰਨੀ ਦੇਰ ਮੇਰਾ ਵਿਆਹ ਆ ਗਿਆ ਤੇ ਮੈਂ ਵਿਆਹ ਦਾ ਕਾਰਡ ਦੇਣ ਵਾਸਤੇ ਅਮਰਿੰਦਰ ਭਾਜੀ ਕੋਲ ਗਿਆ ਕਾਰਡ। ਬੁਰਾ ਵਕਤ ਪੁੱਛ ਕੇ ਤਾਂ ਨਹੀਂ ਨਾ ਹੁੰਦਾ ਪਰ ਤੁਸੀਂ ਵਿਆਹ ਨੂੰ ਬੁਰਾ ਤੇ ਨਾ ਆਖੋ ਹੁਣ ਅਕਰਮ ਸਾਹਿਬ। ਬੁਰਾ ਵਕਤ ਪੁੱਛ ਕੇ ਤਾਂ ਨਹੀਂ ਨਾ ਹੁੰਦਾ। ਅੱਛਾ ਜੀ, ਭੈਣ ਜੀ ਬਹੁਤ ਅੱਛੇ ਨੇ ਜੀ, ਇਹਨਾਂ ਦੇ ਜਿਹੜੇ ਮੈਸੇਜ ਨੇ ਜੀ, ਖੈਰ ਮੇਰੇ ਤੇ ਚੰਗਾ ਭਾਜੀ, ਬਹੁਤ ਚੰਗੇ ਨੇ ਜੀ, ਬਹੁਤ ਚੰਗੇ। ਫਿਰ ਮੈਂ ਅਮਰਿੰਦਰ ਭਾਜੀ ਕੋਲ ਗਿਆ, ਮੈਂ ਕਿਹਾ ਭਾਜੀ ਮੇਰਾ ਵਿਆਹ ਜੀ ਇੰਨੀ ਤਰੀਕ ਨੂੰ ਤੇ ਚਲੋ ਖੈਰ ਵਧਾਈਆਂ ਵਧਾਈਆਂ ਹੋਈਆਂ ਤੇ ਭਾਜੀ ਕਹਿੰਦੇ ਕੋਈ ਫਿਲਮ ਦੱਸੀ ਜੇ ਹੋਈ ਤਾਂ ਆਪਾਂ ਕਰਦੇ ਆ। ਭਾਜੀ ਨੇ ਕਿਹਾ ਨਹੀਂ ਭਾਜੀ ਕੋਈ ਫਿਲਮ, ਭਾਜੀ ਨੇ ਕਿਹਾ ਨਹੀਂ ਕਿ ਭੰਗੜਾ ਭੁੰਗੜਾ ਮੈਂ ਨਹੀਂ ਪਾਉਣਾ, ਛੱਡ ਦਿੱਤਾ ਹੁਣ ਮੈਂ ਵਿਆਹ ਤੇ ਮੈਂ ਕੀ ਕਰਾਂ। ਅੱਛਾ ਜੀ ਜੀ, ਤੇ ਮੈਂ ਭਾਜੀ ਨੂੰ ਕਿਹਾ ਭਾਜੀ ਕਹਿੰਦੇ ਕੋਈ ਫਿਲਮ ਹੋਈ ਤਾਂ ਦੱਸੀ ਆਪਾਂ ਕਰਦੇ ਹਾਂ, ਕਿਉਂਕਿ ਭਾਜੀ ਨਾਲ ਮੇਰਾ ਬਹੁਤ ਪਿਆਰ ਆ ਪਿਛਲੇ 10-12 ਸਾਲਾਂ ਤੋਂ। ਤੇ ਮੈਂ ਕਿਹਾ ਭਾਜੀ ਸਕ੍ਰਿਪਟ ਹੈਗੀ ਆ ਪਰ ਸ਼ਾਇਦ ਤੁਸੀਂ ਨਾ ਕਰੋ ਕਿਉਂਕਿ ਤੁਸੀਂ ਆਲਰੇਡੀ ਲਾਹੌਰੀਏ ਕੀਤੀ ਹੋਈ ਆ ਤੇ ਇਹ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਆ। ਕਹਿੰਦੇ ਹਾਂ ਯਾਰ ਕੋਈ ਹੋਰ ਹੋਇਆ ਤੇ ਦੱਸੀ। ਮੈਂ ਕਿਹਾ ਭਾਜੀ ਇਹਦੇ ਵਿੱਚ ਇੱਕ ਗੱਲ ਵਧੀਆ ਸੋਚੀ ਹੋ ਮੈਂ ਕਿ ਜਿਹੜੇ ਲਹਿੰਦੇ ਪੰਜਾਬ ਦੇ ਆਰਟਿਸਟ ਨੇ ਉਹ ਉਧਰੋਂ ਹੀ ਨੇ। ਕਹਿੰਦੇ ਕਿਹੜੇ ਕਿਹੜੇ? ਮੈਂ ਜੀ ਆ ਇਫਤਕਾਰ ਠਾਕਰ ਸਾਹਿਬ, ਅਕਰਮਦਾਸ ਸਾਹਿਬ। ਕਹਿੰਦੇ ਗੱਲ ਹੋਈ ਆ? ਮੈਂ ਹਾਂਜੀ ਗੱਲ ਹੋਈ ਆ ਜੀ। ਤੇ ਉਹਨੇ ਫਿਰ ਭਾਜੀ ਨੇ ਕਾਰਡ ਚੱਕਿਆ ਤੇ ਕਹਿੰਦੇ ਕਦੋਂ ਤੇਰਾ ਵਿਆਹ? ਮੈਂ ਜੀ 3 ਤਰੀਕ। ਕਹਿੰਦੇ ਚੱਲ ਠੀਕ ਆ, ਤੂੰ 5 ਨੂੰ ਆ ਜਾ, ਫਿਲਮ ਸ਼ੁਰੂ ਕਰਦੇ ਆ। ਅੱਛਾ ਹਾਂਜੀ ਭਾਜੀ, ਮੈਂ ਠੀਕ ਆ ਜੀ। ਤੇ ਮੈਂ ਆ ਗਿਆ 5 ਨੂੰ। ਪਰ ਇੱਕ ਰਿਸਕ ਬੜਾ ਵੱਡਾ ਸੀ ਭਾਜੀ, ਕਿਉਂਕਿ ਪਹਿਲੀ ਵਾਰੀ ਇਹ ਸਟੈਪ ਚੱਕਿਆ ਸੀ। ਮੈਨੂੰ ਭਾਜੀ ਨੇ ਪਹਿਲੇ ਹੀ ਕਿਹਾ ਸੀ ਕਿ ਹੋ ਸਕਦਾ ਇਹ ਰਿਲੀਜ਼ ਆਪਣੇ ਇੱਧਰ ਨਾ ਹੋਵੇ, ਕਿਉਂਕਿ ਪਤਾ ਨਹੀਂ ਯਾਰ ਸੈਂਸਰ ਪਾਸ ਹੋਏਗਾ ਕਿ ਨਹੀਂ। ਮੁਸ਼ਕਲਾਂ ਕਾਫੀ, ਪਰ ਆਪਾਂ ਫਿਲਮ ਕਰਦੇ ਆ। ਉਹ ਉਹਨਾਂ ਦੀ ਤਾਰੀਫ ਹੈ, ਉਹਨਾਂ ਦਾ ਮਤਲਬ ਜਿਗਰਾ ਆ ਕਿ ਬਿਨਾਂ ਸੋਚੇ ਸਮਝੇ ਉਹਨਾਂ ਨੇ ਇੰਨਾ ਪੈਸਾ ਲਾਇਆ ਕਿ ਪਹਿਲੀ ਵਾਰੀ ਇਕੱਠੇ ਹੋਣ ਲੱਗੇ ਆ। ਇਹ ਫਿਲਮ ਚੱਲ ਮੇਰਾ ਪੁੱਤ ਪੈਸਿਆਂ ਕਾਰਨ ਨਹੀਂ ਸੀ ਬਣੀ, ਇਹ ਸਿਰਫ ਇੱਕ ਫਰਜ਼ ਸੀਗਾ ਸਾਡਾ ਕਿ ਜਦੋਂ ਬਾਹਰ ਚੜ੍ਹਦਾ ਤੇ ਲਹਿੰਦਾ ਪੰਜਾਬ ਦੋਨੋਂ ਬੈਠ ਕੇ ਜਦੋਂ ਇਕੱਠੇ ਫਿਲਮ ਵੇਖਣਗੇ, ਇਕੱਠੇ ਹੱਸਣਗੇ, ਇਕੱਠੇ ਰੋਣਗੇ ਤੇ ਕਿੰਨਾ ਸੋਹਣਾ ਨਜ਼ਾਰਾ ਹੋਊਗਾ। ਇਹ ਸਮਝ ਲਓ ਇੱਕ ਸਾਡਾ ਫਰਜ਼ ਸੀ ਤੇ ਉਹ ਰੱਬ ਨੇ ਕਬੂਲ ਕੀਤਾ। ਤੇ ਆਉਣ ਵਾਲੇ ਜਦੋਂ 100 ਸਾਲ ਬਾਅਦ ਜਦੋਂ ਜ਼ਿਕਰ ਹੋਊਗਾ ਤੇ ਉਸ ਜ਼ਿਕਰ ਦੇ ਵਿੱਚ ਸਾਡਾ ਨਾਮ ਹੋਊਗਾ, ਇਸ ਗੱਲ ਦਾ ਅਸੀਂ ਸ਼ੁਕਰ ਕਰਦੇ ਹਾਂ ਜੀ ਜੀ ਇਨਸ਼ਾਅੱਲਾ ਜੀ। ਤੇ ਉਹ ਬਹੁਤ ਵਧੀਆ ਲੱਗਾ ਬਾਪ ਬਣਿਆ ਤੇ ਫਿਰ ਚੱਲ ਮੇਰਾ ਪੁੱਤ ਬਣ ਗਈ ਤੇ ਫਿਰ ਹੁਣ ਚੱਲ ਹੀ ਰਿਹਾ ਜੀ। ਅੱਲਾ ਕਰੇ ਜੀ ਇਹ ਚੱਲਦਾ ਹੀ ਰਹੇ ਤੇ ਇਹ ਸਿਲਸਿਲਾ ਜਾਰੀ ਰਹੇ। ਬਹੁਤ ਹੀ ਖੂਬਸੂਰਤ, ਬਹੁਤ ਅੱਛਾ ਲੱਗਦਾ ਜਦੋਂ ਅਸੀਂ ਉੱਧਰ ਦੇ ਆਰਟਿਸਟ ਜਾਂ ਇੱਧਰ ਦੇ ਆਰਟਿਸਟ ਦੇਖਦੇ ਹਾਂ ਕਿ ਯਾਰ ਇਹ ਉਹ ਮੁਹੱਬਤ ਸੀ ਸ਼ਾਇਦ ਜਿਹੜੇ ਬਾਰਡਰ ਵੀ ਖਤਮ ਨਹੀਂ ਕਰ ਸਕੇ, ਲੇਕਿਨ ਇਹ ਕੈਮਰਾ ਸਕਰੀਨ ਨੇ ਇਕੱਠੇ ਕਰ ਦਿੱਤੀਆਂ ਨੇ ਉਹ ਚੀਜ਼ਾਂ ਤੇ ਬਹੁਤ ਵਧੀਆ ਤੇ ਬਹੁਤ ਅੱਛੀਆਂ ਲੱਗਦੀਆਂ ਨੇ। ਵਾਸਤੇ ਬਾਉਂਡਰੀਜ਼ ਨਹੀਂ ਹਾਂਜੀ ਹੁੰਦੀਆਂ, ਨਾ ਹੋਣੀ ਚਾਹੀਦੀਆਂ। ਬਿਲਕੁਲ, ਕਲਾਕਾਰ ਤੇ ਸਭ ਦਾ ਸਾਂਝਾ ਹੈ। ਕਲਾਕਾਰ ਜਿੰਨਾ ਛੋਟੇ ਬੱਚੇ ਦਾ ਉਨਾ ਹੀ ਬਜ਼ੁਰਗ ਦਾ। ਹਾਂਜੀ ਹਾਂਜੀ, ਕਲਾਕਾਰ ਤੇ ਸਾਰਿਆਂ ਵਾਸਤੇ ਉਹੋ ਜਿਹੀ ਆ। ਬਿਲਕੁਲ, ਤੁਸੀਂ ਇੰਨੀਆਂ ਮੂਵੀਆਂ ਉੱਧਰ ਬਣਾਉਂਦੇ ਜੇ ਇੱਕ ਲਾਹੌਰ 'ਚ ਵੀ ਆ ਕੇ ਬਣਾਓ। ਨਹੀਂ ਸੋਚਿਆ, ਕੋਈ ਪਤਾ ਨਹੀਂ ਕਦੋਂ ਆ ਜੀਏ। ਚਲੋ ਜੀ, ਅਸੀਂ ਤੁਹਾਨੂੰ ਪਹਿਲੀ ਵੈਲਕਮ ਕਹਿੰਦੇ, ਤੁਸੀਂ ਆਓ, ਮੋਸਟ ਵੈਲਕਮ। ਜਦੋਂ ਇਹਨਾਂ ਨੇ ਸੋਚਿਆ ਜਾਂ ਕੀਤੀ ਫਿਲਮ ਸ਼ੁਰੂ ਕੀਤੀ ਤੇ 1 ਮਹੀਨਾ ਸਾਨੂੰ ਲੱਗ ਗਿਆ, ਮਹੀਨੇ ਤੋਂ ਵੀ ਉੱਪਰ ਦਿਨ ਲੱਗ ਜੀ। ਜਦੋਂ ਅਸੀਂ ਫਿਰ ਦੇਖੋ ਕਿ ਕਿੰਨੀ ਕੋਸ਼ਿਸ਼ ਸੀ ਕਿ ਯਾਰ ਅਸੀਂ ਇਕੱਠੇ ਹੋਈਏ ਕੰਮ ਕਰੀਏ, ਉਹ ਵਕਤ ਆ ਗਿਆ। ਫਿਰ 1 ਮਹੀਨਾ ਜਿਹੜਾ ਲੰਘਿਆ, ਲੰਘਣ ਦਾ ਪਤਾ ਹੀ ਨਹੀਂ ਚੱਲਿਆ ਕਿ ਮਹੀਨਾ ਕਿਸ ਤਰ੍ਹਾਂ ਲੰਘਿਆ, ਇੰਨੀ ਜਲਦੀ ਲੰਘ। ਉਸ ਤੋਂ ਬਾਅਦ ਜਦੋਂ ਜਦਾ ਹੋਣ ਲੱਗੇ ਸੀ, ਜ਼ਿੰਦਗੀ ਦੇ ਸਭ ਤੋਂ ਸੋਹਣੇ ਦਿਨ ਉਹ ਸੀ ਜੀ। ਹਾਂਜੀ ਹਾਂਜੀ, ਉਸ ਤੋਂ ਬਾਅਦ ਜਦੋਂ ਜਦਾ ਹੋਣ ਲੱਗੇ ਸੀ ਨਾ ਜੀ, ਸਭ ਦੀਆਂ ਅੱਖਾਂ ਨਮ ਸੀ ਕਿ ਯਾਰ ਫਿਰ ਪਤਾ ਨਹੀਂ ਇਕੱਠੇ ਹੋਵਾਂਗੇ ਕਿ ਨਹੀਂ, ਲੇਕਿਨ ਰੱਬ ਨੇ ਕੀਤਾ ਤੇ ਉਹ। ਅੱਛਾ, ਜਦੋਂ ਅਸੀਂ ਬੈਕਅਪ ਕਰਨ ਲੱਗੇ ਸੀ, ਮੈਨੂੰ ਚੇਤਾ ਉਦੋਂ ਸਰਤਾਜ ਭਾਜੀ ਦਾ ਇੱਕ ਗਾਣਾ ਰਿਲੀਜ਼ ਹੋਇਆ ਸੀ ਉਹਨਾਂ ਦਿਨਾਂ 'ਚ, ਮੈਂ ਗੁਰਮੁਖੀ ਦਾ ਬੇਟਾ ਮੈਨੂੰ ਤੋਰਦੇ ਨੇ ਅੱਖਰ। ਅਸੀਂ ਉਸ ਗਾਣੇ ਤੇ ਇੰਨੇ ਮਤਲਬ ਮੂਵਮੈਂਟਸ ਨੇ ਸਾਡੇ, ਅਸੀਂ ਇੰਨਾ ਹੱਸੇ, ਅਸੀਂ ਉਸ ਗਾਣੇ ਤੇ ਹੱਸਦੇ ਹੱਸਦੇ ਸਾਡੇ ਅੱਥਰੂ ਵੀ ਨਿਕਲ ਪਏ ਸੀ ਉਹਦਾ, ਕਿਉਂਕਿ ਗਾਣਾ ਹੀ ਬੜਾ ਸੋਹਣਾ ਸੀ ਤੇ ਉਹ ਟਾਈਮ ਵੀ ਸਾਡੇ ਤੇ ਇਹੋ ਜਿਹਾ ਚੱਲ ਰਿਹਾ ਸੀ ਕਿ 1.5 ਮਹੀਨਾ ਇਕੱਠੇ ਰਹਿ ਕੇ ਤੇ ਇੱਕੋ ਦਮ ਅਸੀਂ ਕਿਹਾ ਭਾਜੀ ਤੁਹਾਡੀ ਟਿਕਟ ਆ ਗਈ ਜੀ, ਤੇ ਉਹ ਬੜਾ ਇਮੋਸ਼ਨਲ ਮੂਵਮੈਂਟ ਸੀ ਭਾਜੀ ਤੁਹਾਡੀ ਟਿਕਟ ਆ ਕੱਲ ਦੀ। ਇਹ ਜੋ ਬਣਾਉਂਦੇ ਨਾ ਜੀ, ਇੱਕ ਚੀਜ਼ ਜਿਹੜੀ ਹੈ ਇਹਨਾਂ ਦੀ ਫਿਲਮ ਦੇ ਵਿੱਚ ਤੁਸੀਂ ਦੇਖਿਆ ਹੋਣਾ, ਅਮਰਿੰਦਰ ਭਾਜੀ ਦਾ ਇਹ ਬਹੁਤ ਵੱਧ ਆ, ਉਹਨੇ ਹੀਰਵਨ ਦਾ ਜਿਹੜਾ ਨਾ ਜੀ ਹੱਥ ਤੱਕ ਨਹੀਂ ਫੜ ਉਹਨਾਂ ਦਾ, ਉਹਨਾਂ ਦੀ ਮਾਸੂਮੀਅਤ, ਉਹਨਾਂ ਦਾ ਉਹਦੇ ਨਾਲ ਫੈਨ ਫਾਲੋਇੰਗ ਜਿਹੜੀ ਉਹਨਾਂ ਦੀ ਹੈ, ਉਹ ਸਿਰਫ ਇਸ ਗੱਲ ਦੀ ਹੈ ਕਿ ਯਾਰ ਬਿਲਕੁਲ ਲੱਗਦਾ ਕਿ ਬਿਲਕੁਲ ਭੋਲਾ ਜਿਹਾ ਮਾਸੂਮ ਪਿਆਰਾ ਸਾ ਕਿਊਟ ਸਾ ਹੈ ਲੜਕਾ। ਤਾਂ ਰੋਬੀ ਮੈਡਮ ਨਾ ਜੀ ਉਹਨਾਂ ਦਾ ਵੈਸੇ ਲੜਕੀਆਂ ਬੜੀ ਪਸੰਦ ਕਰਦੇ ਹੋਮਿਓਪੈਥਿਕ ਤਰ੍ਹਾਂ।
ਰੂਬੀ ਮੈਡਮ ਭਾਜੀਆਂ ਨੂੰ ਪਤਾ ਹੀ ਹੈ ਕਿ ਰੂਬੀ ਮੈਡਮ ਕਹਿਣ ਲੱਗ ਪੈਂਦੇ ਹੁਣ ਵੇ ਕੁੜੀਆਂ ਵਰਗਾ ਮੁੰਡਾ ਲਈ ਫਿਰਨੇ ਆ ਹਾਂ ਮੈਂ ਤੀ ਖੈ ਜਿੰਨੇ ਜਿੰਨਾ ਉਹਨਾਂ ਦਾ ਚਿਹਰਾ ਮਾਸੂਮ ਆ ਉਹ ਜ਼ਿੰਦਗੀ 'ਚ ਵੀ ਉਨਾ ਹੀ ਬੜੇ ਪਿਆਰੇ ਇਨਸਾਨ ਨੇ ਜੀ ਜੀ ਸਾਨੂੰ ਜੁਆਇਨ ਕਰ ਚੁੱਕੇ ਨੇ ਗੁਲਚਪ ਸਾਹਿਬ ਜਿਹੜੇ ਕਿ ਇਸ ਫਿਲਮ ਦੇ ਸਿੰਗਰ ਨੇ ਗਾਣੇ ਲਿਖੇ ਵੀ ਖੁਦ ਤੇ ਗਾਏ ਵੀ ਖੁਦ ਤੇ ਅਸੀਂ ਉਹਨਾਂ ਨੂੰ ਵੈਲਕਮ ਕਰਨੇ ਆਪਣੇ ਸ਼ੋਅ 'ਚ ਅਸਲਾਮ ਅਲੈਕੁਮ ਕੀ ਹਾਲ ਨੇ ਸਰ ਤੁਹਾਡੇ ਵਾਲਕਮ ਸਲਾਮ ਜੀ ਮੈਂ ਗੁਰਸ਼ਬਦ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਭਾਜੀ ਭਾਜੀ ਸਤਿ ਸ਼੍ਰੀ ਅਕਾਲ ਭਾਈ ਸਲਾਮ ਜੀ ਕਿੱਦਾਂ ਠੀਕ ਹੋ ਸਭ ਵਧੀਆ ਵਾਲੇਕਮ ਸਲਾਮ ਠੀਕ ਹੋ ਭਾਜੀ ਕਿੱਥੇ ਸਫ਼ਰ 'ਚ ਜਾ ਰਹੇ ਹੋ ਕਿਤੇ ਹਾਂਜੀ ਭਾਜੀ ਫਿਲਮ ਦੇ ਸ਼ੂਟ ਤੇ ਜਾ ਰਹੇ ਸੀ ਅੱਛਾ ਅੱਛਾ ਫਿਲਮ ਆ ਰਹੀ ਸੀ ਹੋਰ ਉਹਦੇ ਲਈ ਹਾਂਜੀ ਹਾਂਜੀ ਚਲੋ ਵਧੀਆ ਤੇ ਆ ਤੁਹਾਡੇ ਤੇ ਗਾਣਿਆਂ ਨੇ ਧੁੰਮ ਪਾਤੀ ਜੀ ਇੱਥੇ ਸਾਡੇ ਹਾਂਜੀ ਭਾਜੀ ਗਾਣੇ ਵਧੀਆ ਹਾਂਜੀ ਬਹੁਤ ਸਾਡੇ ਚੱਲਦਾ ਟਿਕਟੌਕ ਤੁਹਾਡੀ ਉਹ ਤੁਹਾਡੀ ਉਹ ਗੁੱਡੀ ਨੇ ਬਹੁਤ ਰੌਲੇ ਪਾਏ ਜੀ ਵਾਹ ਜੀ ਵਾਹ ਮੈਂ ਤੇ ਟਿਕਟੌਕ ਵੇਖਿਆ ਨੂੰ ਸਦੀਆਂ ਹੋ ਗਈਆਂ ਜੀ ਤੇ ਤੁਹਾਡੀ ਗੁੱਡੀ ਜਿਹੜੀ ਪਾਕਿਸਤਾਨ ਦੀ ਟਿਕਟੌਕ ਤੇ ਮਾਸ਼ਾਅੱਲਾ ਫੁੱਲ ਵਾਇਰਲ ਹੋਈ ਪਈ ਹੋਈ ਹੈ ਇਸ ਟਾਈਮ ਬਹੁਤ ਤੇਜ਼ ਜਾ ਰਿਹਾ ਜੀ ਗਾਣਾ ਬਹੁਤ ਵਧੀਆ ਜਾ ਰਿਹਾ ਵਧਾਈਆਂ ਬਹੁਤ ਬਹੁਤ ਤੁਹਾਨੂੰ ਤੇ ਸਾਡੇ ਲਈ ਤੇ ਬੜੀ ਇੱਕ ਆਨਰ ਦੀ ਗੱਲ ਹੈ ਤੁਸੀਂ ਸਾਨੂੰ ਇੰਜ ਸੁਣਾਓ 6 ਅਕਤੂਬਰ ਨੂੰ ਲੱਗਣੀ ਐ ਨਹੀਂ ਹੋ ਮਿੱਟੀ ਪਾਓ ਉਸ ਤੋਂ ਪਹਿਲੇ ਤੁਹਾਡੇ ਗਾਣੇ ਹਿੱਟ ਹੋ ਗਏ ਮਾਸ਼ਾਅੱਲਾ ਤੁਸੀਂ ਠੀਕ ਰਹਿੰਦੇ ਹੋ ਤੁਸੀਂ ਫਿਲਮ 'ਚ ਕੰਮ ਨਾ ਕੀਤਾ ਹੋਏ ਤੇ ਗਾਣੇ ਆਪਣੇ ਪਾ ਦਿੰਦੇ ਹੋ ਕਿ ਮੈਂ ਇਹਨਾਂ ਤੋਂ ਪਹਿਲਾਂ ਹੋ ਜਾਵਾਂਗਾ ਠੀਕ ਬੂਟਾ ਸਾਹਿਬ ਦੀ ਗਾਣਾ ਤਾਂ ਲੱਗਦਾ ਸਭ ਨੂੰ ਹੀ ਡਰ ਲੱਗਦਾ ਖੂਬਸੂਰਤ ਤੁਹਾਡਾ ਉਹ ਗਾਣਾ ਇੰਨਾ ਖੂਬਸੂਰਤ ਤੇ ਬਸ ਦਿਲ ਨੂੰ ਲੱਗ ਚੁੱਕਿਆ ਤੁਹਾਡਾ ਉਹ ਗਾਣਾ ਤੇ ਸਾਨੂੰ ਇੰਜ ਵੀ ਸੁਣਾਓ ਕੁਛ ਬਿਲਕੁਲ ਜੀ ਹੁਣੇ ਨਹੀਂ ਜੀ ਦਿਲ ਨੂੰ ਲੱਗਾ ਤੇ ਹੁਣੇ ਸੁਣਾਉਂਦੇ ਜੀ ਜੀ ਹੁਣੇ ਸੁਣਾ ਦਿੰਦੇ ਨੀ ਤੇਰੇ ਨੈਣਾਂ ਦੇ ਅਥਰੇ ਵਰੋਲੇ ਮੈਨੂੰ ਜੜ ਤੋਂ ਹੀ ਪਟ ਲੈ ਗਏ ਨੇ ਵੇ ਮੈਂ ਰੇਸ਼ਮ ਦੀ ਗੁੱਡੀ ਸਾੜਿਆ ਵੇ ਤੂੰ ਆਇਆ ਤੇ ਸਾ ਪੈ ਗਏ ਨੇ ਮੈਂ ਤੈਨੂੰ ਸਾਰੇ ਹੀ ਜੱਗ ਚੋਂ ਪਸੰਦ ਕਰ ਲਿਆ ਤੈਨੂੰ ਅੱਖੀਆਂ ਚ ਪਾਇਆ ਤੇ ਬੰਦ ਕਰ ਲਿਆ ਪਹਿਲੀ ਪਹਿਲੀ ਮੁਹੱਬਤ ਦੇ ਪਾਣੀ ਅੱਜ ਰੂਹਾਂ ਦੇ ਵਿੱਚ ਵਹਿ ਰਹੇ ਨੇ ਤੁਸੀਂ ਐਕਟਿੰਗ ਵੀ ਕਰਦੇ ਹੋ ਤੁਸੀਂ ਸਿੰਗਿੰਗ ਵੀ ਕਰਦੇ ਹੋ ਤੇ ਆਪਣੇ ਲਈ ਪਰਸਨਲ ਟਾਈਮ ਕਿਦੋਂ ਕਰਦੇ ਹੋ ਫੈਮਿਲੀ ਲਈ ਚੀਜ਼ਾਂ ਲਈ ਹੋਰ ਮਤਲਬ ਬਹੁਤ ਸਾਰੀ ਐਕਟੀਵਿਟੀਜ਼ ਹੁੰਦੀਆਂ ਨੇ ਲਾਈਫ ਦੀਆਂ ਤੇ ਤੁਸੀਂ ਮਾਸ਼ਾਅੱਲਾ ਆਪਣੇ ਆਪ ਨੂੰ ਜ਼ਿਆਦਾ ਇਨਵੋਲਵ ਆਪਣੀ ਲਾਈਫ ਤੇ ਇਧਰ ਕਰ ਲਿੱਤਾ ਹੋਇਆ ਸ਼ੋਬਿਸ ਤੇ ਫੈਮਿਲੀ ਲਈ ਇੰਨਾ ਟਾਈਮ ਕੱਢਦੇ ਨੇ ਜੀ ਕਾਲ ਆਵੇ ਤੇ ਕਹਿੰਦੇ ਤੁਹਾਨੂੰ ਕਰਨੇ ਆ ਜ਼ਰਾ ਬੀਜ਼ੀ ਆ ਇੰਨਾ ਟਾਈਮ ਫੈਮਿਲੀ ਇੰਨਾ ਕੀ ਰਾਜ਼ ਹੈ ਸਰ ਜੀ ਨਹੀਂ ਜੀ ਮੈਂ ਤੇ ਇਹ ਸੋਚਦਾ ਹੁੰਦਾ ਕਿ ਮਹਾ ਤੇ ਪਹੁੰਚੇ ਅੱਜ ਕੰਮ ਮਿਲਣਾ ਸ਼ੁਰੂ ਹੋਇਆ ਹੁਣ ਵੀ ਜੇ ਰੈਸਟ ਲਈ ਲੱਭੀ ਹੈ ਤੇ ਫਿਰ ਮਾੜੀ ਗੱਲ ਹੁਣ ਤੇ ਚੱਲ ਸੋ ਚੱਲ ਹੀ ਹੈ ਕੰਮ ਹੁਣ ਤੇ ਬਸ ਜੀ ਜੀ ਬਿਲਕੁਲ ਬਸ ਕੰਮ ਕਰੀਏ ਬਿਲਕੁਲ ਏਦਾਂ ਹੀ ਕੰਮ ਦੀ ਖਾਤਰ ਬੰਦਾ ਦੌੜ ਲਾਉਂਦਾ ਤੇ ਜਦੋਂ ਕੰਮ ਮਿਲੇ ਤੇ ਫਿਰ ਬੰਦਾ ਪਿੱਛੇ ਨੂੰ ਦੌੜ ਲਾਏ ਉਹ ਨਹੀਂ ਠੀਕ ਹੁੰਦਾ ਸਾਡੇ ਕੌੜੂ ਬਾਜੀ ਤੁਹਾਨੂੰ ਕਿਵੇਂ ਦੇ ਲੱਗੇ ਉਹ ਦੱਸੋ ਮੈਨੂੰ ਬਹੁਤ ਵਧੀਆ ਲੱਗੇ ਜੀ ਨਿੱਕੀ ਪੰਜਾਬੀ ਬੋਲਦੇ ਨੇ ਬਹੁਤ ਵਧੀਆ ਅਜੇ ਤੇ ਤੁਸੀਂ ਅੱਧੇ ਵੇਖੇ ਨੇ ਬਾਜੀ ਕਦੀ ਕਦੀ ਤੇ ਏਦਾਂ ਦਿਲ ਕਰਦਾ ਜੀ ਇਹ ਪਤਾ ਨਹੀਂ ਕਿਉਂ ਇਸ ਤਰ੍ਹਾਂ ਇਹਨਾਂ ਨੇ ਸਾਡੇ ਦਰਮਿਆਨ ਦੇ ਵਿੱਚ ਤਾਰ ਮਾਰੀ ਉਹ ਇੱਕ ਦੂਜੇ ਨੂੰ ਮਿਲੀਏ ਆਈਏ ਜਾਈਏ ਇੱਧਰ ਵੀ ਅੱਛਾ ਕੰਮ ਕਰਨ ਆ ਕੇ ਉੱਧਰ ਜਾ ਕੇ ਅਸੀਂ ਕਰੀਏ ਕੰਮ ਉਹਦੇ ਨਾਲ ਇਹ ਵੇਖ ਇਨਸ਼ਾਅੱਲਾ ਵੇਖੋ ਰਸਤੇ ਖੁੱਲ੍ਹ ਜਾਣਗੇ ਦਿਲ ਬੁਰਾ ਤਾਂ ਹੁੰਦਾ ਜਦੋਂ ਅਸੀਂ ਮਤਲਬ ਕਿ ਬਾਹਰ ਜਾਈਦਾ ਉੱਥੇ ਕੰਮ ਕਰੀਦਾ ਸਾਨੂੰ ਇਹ ਨਹੀਂ ਲੱਗਦਾ ਕਿ ਅਸੀਂ ਯਾਰ ਦੂਰ ਹੈ ਇੱਕ ਦੂਜੇ ਤੋਂ ਲੇਕਿਨ ਜਦੋਂ ਇੱਥੇ ਨੇੜੇ ਆ ਕੇ ਵਿੱਚ ਤਾਰ ਹੁੰਦੀ ਹੈ ਨਾ ਉਦੋਂ ਦੂਰੀ ਲੱਗਦੀ ਉਦੋਂ ਦੂਰੀ ਲੱਗਦੀ ਜਦੋਂ ਅਸੀਂ ਬਾਹਰ ਜਾ ਗਏ ਉਦੋਂ ਤੇ ਲੱਗਦਾ ਕਿ ਅਸੀਂ ਇੱਕ ਹੀ ਆ ਯਾਰ ਸਾਨੂੰ ਕੋਈ ਦਿੱਕਤ ਨਹੀਂ ਹੈ ਇਹ ਦੂਰੀਆਂ ਥੋੜੀ ਖਤਮ ਹੋਈਆਂ ਤੇ ਸ਼ਾਇਦ ਇਹ ਬਹੁਤ ਖੂਬਸੂਰਤ ਇੱਕ ਹੋਰ ਮਾਹੌਲ ਕ੍ਰੀਏਟ ਹੋ ਜਾਈਆ ਮੇਬੀ ਦਿਲਾਂ ਵਿੱਚ ਜਿਹੜੀ ਨਫ਼ਰਤ ਆ ਨਾ ਉਹ ਵੀ ਠੀਕ ਹੋ ਜਾਣ ਮੁਸਿੰਗ ਤੁਸੀਂ ਇਹ ਦੇਖੋ ਨਾ ਦੂਰ ਰਹਿ ਕੇ ਜਿੰਨੇ ਪਰਦੇਸੀ ਨੇ ਸਾਡੇ ਹਾਂਜੀ ਯੂਕੇ ਗਏ ਨੇ ਕੈਨੇਡਾ ਆਸਟ੍ਰੇਲੀਆ ਜੀ ਕਿਤੇ ਵੀ ਗਏ ਨੇ ਇਕੱਠੇ ਰਹਿ ਰਹੇ ਨੇ ਇੱਕ ਕਮਰੇ 'ਚ ਰਹਿ ਰਹੇ ਤੇ ਇੱਥੇ ਆ ਕੇ ਉਹ ਹਿਸਾਬ ਹੈ ਕਿ ਪੁੱਤਰ ਇਹ ਤੇ ਸਾਹਮਣੇ ਫਿਰ ਰਿਹਾ ਤੇ ਤੁਸੀਂ ਉਹਨੂੰ
ਪਿਆਰ ਨਹੀਂ ਕਰ ਸਕਦੇ, ਚੁੰਮ ਨਹੀਂ ਸਕਦੇ, ਹੈ ਤੁਹਾਡੇ ਸਾਹਮਣੇ, ਕਿੰਨੀ ਤਕਲੀਫ ਹੁੰਦੀ ਸੀ ਉਹਦੇ ਨਾਲ। ਫਿਰ ਉਹ नजदीक होते जा रहे इन चीजों की वजह से, तो इन्हीं चीजों से रिलेटेड आप क्या मैसेज देना चाहेंगे हमारी गवर्नमेंट के लिए, उधर की गवर्नमेंट के लिए, और हमारे आने वाली जनरेशन के लिए, बच्चों के लिए क्या कहना चाहेंगे? सबको कहूंगा कि आप प्यार करना चाहिए एक दूसरे से, किसी के बारे में बुरी बात नहीं करनी चाहिए, कोई ऐसी बात ना मुंह से निकालें जिसकी वजह से अगले का दिल दुखे। जी बिल्कुल ऐसे ही है। तो किसी का दिल नहीं दिखाना चाहिए, मोहब्बत बांटनी चाहिए। मोहब्बत एक ऐसा खजाना है जो खत्म नहीं होता, बिल्कुल ऐसे ही है। इंसान वो जितना भी बांटते जाएंगे, बाकी जितनी भी चीजें हैं वो आप तकसीम करेंगे तो वो खत्म हो जाए। ये चीज ऐसी है, मोहब्बत और प्यार, बिल्कुल ये दुनिया में जितना भी देंगे ना आपको वापसी मिलेगा, वापस ही आएगा आपके पास। ऐसे ही ऐसा ही करता रहना। जी बिल्कुल ऐसे ही है जी, मैं भी इसी बात के साथ बहुत सहमत हूँ। और ऐसा ही है, जितना प्यार बांटेंगे, जितनी किसी को मोहब्बत अपनी शेयर कराएंगे, उतना ही आपको वापस में मोहब्बत ही मिलेगी, और वो आपके लिए शायद कहीं ना कहीं बहुत आगे जाके भी काम आए जिंदगी में। और आपका वो बिहेव शायद आपको देखते हुए हमारे बच्चे वो भी देखें, सीखें। और बहुत सारी, एक मोहब्बत का वर्ड इतना खूबसूरत है जिसमें बहुत सारी चीज़ें आ जाती हैं। तो हम लोगों ने काफ़ी गपशप लगाई, काफ़ी मज़ा किया, काफ़ी अच्छी अच्छी बातें भी की। दिल तो बहुत नज़दीक हैं लेकिन वैसे काफ़ी दूरियां हैं। हम चाहेंगे कि ये दूरियां भी काफ़ी मतलब कम हो जाएं। और इसी खूबसूरत बातों के साथ मुझे इजाज़त दीजिए, ख्याल रखिए, अल्लाह हाफ़िज़।